ਤਾਂ ਸਕੂਟੀ ਦੀ ਡਿੱਗੀ ਦੇ ਵਿੱਚੋਂ 5 ਲੱਖ ਰੁਪਏ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦਾ ਹੈ। ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁਕਾਨਦਾਰ ਪਹਿਲਾਂ ਆਪਣੀ ਦੁਕਾਨ ਦੇ ਬਾਹਰ ਸਕੂਟੀ ਖੜ੍ਹੀ ਕਰਕੇ ਜਾਂਦਾ ਹੈ, ਜਿਸ ਦੀ ਡਿੱਗੀ ਦੇ ਵਿੱਚ ਕਰੀਬ 5 ਲੱਖ ਰੁਪਏ ਦੀ ਨਕਦੀ ਪਈ ਹੁੰਦੀ ਹੈ। ਤਾਂ ਦੁਕਾਨਦਾਰ ਦੇ ਜਾਣ ਤੋਂ ਬਾਅਦ ਹੀ ਤੁਰੰਤ ਇਹ ਸ਼ਖਸ ਆਉਂਦਾ ਹੈ ਅਤੇ ਇੱਕ ਮਾਸਟਰ ਕੀ ਦੇ ਨਾਲ ਸਕੂਟੀ ਦੀ ਡਿੱਕੀ ਨੂੰ ਖੋਲ੍ਹਦਾ ਹੈ। ਤਾਂ 1 ਮਿੰਟ ਦੇ ਘੱਟ ਸਮੇਂ ਦੇ ਵਿੱਚ ਇਸ ਦੇ ਵੱਲੋਂ ਡਿੱਕੀ ਨੂੰ ਖੋਲ੍ਹ ਲਿਆ ਜਾਂਦਾ ਹੈ ਅਤੇ ਉਸਦੇ ਵਿੱਚ ਪਈ ਨਕਦੀ ਚੁੱਕ ਕੇ ਇਹ ਫਰਾਰ ਹੋ ਜਾਂਦਾ। ਤਾਂ ਕਿਸੇ ਦੀਆਂ ਅੱਖਾਂ ਦੇ ਵਿੱਚ ਵੀ ਨਹੀਂ ਆਉਂਦਾ। ਤਾਂ ਜਦ ਸੀਸੀਟੀਵੀ ਵੇਖੀ ਜਾਂਦੀ ਹੈ ਤਾਂ ਫਿਰ ਇਸ ਚੋਰ ਦੀ ਕਰਤੂਤ ਫੜੀ ਜਾਂਦੀ ਹੈ, ਜਿਸ ਤੋਂ ਬਾਅਦ ਸ਼ਖਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ। ਤਾਂ ਦੱਸਦੇ ਕਿ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਦੁਕਾਨਦਾਰ ਦੀ ਸਕੂਟੀ ਦੇ ਵਿੱਚ 5 ਲੱਖ ਰੁਪਇਆ ਪਿਆ ਸੀ, ਜੋ ਕਿ ਇਸ ਚੋਰ ਦੇ ਵੱਲੋਂ ਪਲਕ ਝਪਕਦੇ ਚੱਕ ਲਿਆ ਜਾਂਦਾ ਹੈ ਅਤੇ ਫਿਰ ਇਹ ਫਰਾਰ ਹੋ ਜਾਂਦਾ। ਤਾਂ ਦੁਕਾਨਦਾਰ ਨੂੰ ਪਹਿਲਾਂ ਤਾਂ ਇਸ ਗੱਲ ਦਾ ਪਤਾ ਨਹੀਂ ਲੱਗਦਾ, ਤਾਂ ਘਰ ਜਾ ਕੇ ਵੇਖਦਾ ਹੈ ਤਾਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਦਾ। ਤਾਂ ਫਿਰ ਜਦ ਸੀਸੀਟੀਵੀ ਵੇਖਿਆ ਜਾਂਦਾ ਹੈ ਤਾਂ ਚੋਰ ਦੀ ਕਰਤੂਤ ਸਾਫ਼ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਨੂੰ ਸੀਸੀਟੀਵੀ ਦੇ ਦਿੱਤੀ ਗਈ ਹੈ, ਤਾਂ ਹੁਣ ਪੁਲਿਸ ਦੇ ਵੱਲੋਂ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਸਕੂਟੀ ਦੀ ਡਿੱਗੀ ਦੇ ਵਿੱਚੋਂ 5 ਲੱਖ ਰੁਪਏ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦਾ ਹੈ। ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁਕਾਨਦਾਰ ਪਹਿਲਾਂ ਆਪਣੀ ਦੁਕਾਨ ਦੇ ਬਾਹਰ ਸਕੂਟੀ ਖੜ੍ਹੀ ਕਰਕੇ ਜਾਂਦਾ ਹੈ, ਜਿਸ ਦੀ ਡਿੱਗੀ ਦੇ ਵਿੱਚ ਕਰੀਬ 5 ਲੱਖ ਰੁਪਏ ਦੀ ਨਕਦੀ ਪਈ ਹੁੰਦੀ ਹੈ। ਤਾਂ ਦੁਕਾਨਦਾਰ ਦੇ ਜਾਣ ਤੋਂ ਬਾਅਦ ਹੀ ਤੁਰੰਤ ਇਹ ਸ਼ਖਸ ਆਉਂਦਾ ਹੈ ਅਤੇ ਇੱਕ ਮਾਸਟਰ ਕੀ ਦੇ ਨਾਲ ਸਕੂਟੀ ਦੀ ਡਿੱਕੀ ਨੂੰ ਖੋਲ੍ਹਦਾ ਹੈ। ਤਾਂ 1 ਮਿੰਟ ਦੇ ਘੱਟ ਸਮੇਂ ਦੇ ਵਿੱਚ ਇਸ ਦੇ ਵੱਲੋਂ ਡਿੱਕੀ ਨੂੰ ਖੋਲ੍ਹ ਲਿਆ ਜਾਂਦਾ ਹੈ ਅਤੇ ਉਸਦੇ ਵਿੱਚ ਪਈ ਨਕਦੀ ਚੁੱਕ ਕੇ ਇਹ ਫਰਾਰ ਹੋ ਜਾਂਦਾ ਹੈ। ਤਾਂ ਕਿਸੇ ਦੀਆਂ ਅੱਖਾਂ ਦੇ ਵਿੱਚ ਵੀ ਨਹੀਂ ਆਉਂਦਾ। ਤਾਂ ਜਦ ਸੀਸੀਟੀਵੀ ਵੇਖੀ ਜਾਂਦੀ ਹੈ ਤਾਂ ਫਿਰ ਇਸ ਚੋਰ ਦੀ ਕਰਤੂਤ ਫੜੀ ਜਾਂਦੀ ਹੈ, ਜਿਸ ਤੋਂ ਬਾਅਦ ਸ਼ਖਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ। ਤਾਂ ਦੱਸਦੇ ਕਿ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਦੁਕਾਨਦਾਰ ਦੀ ਸਕੂਟੀ ਦੇ ਵਿੱਚ 5 ਲੱਖ ਰੁਪਇਆ ਪਿਆ ਸੀ, ਜੋ ਕਿ ਇਸ ਚੋਰ ਦੇ ਵੱਲੋਂ ਪਲਕ ਝਪਕਦੇ ਚੱਕ ਲਿਆ ਜਾਂਦਾ ਹੈ ਅਤੇ ਫਿਰ ਇਹ ਫਰਾਰ ਹੋ ਜਾਂਦਾ। ਤਾਂ ਦੁਕਾਨਦਾਰ ਨੂੰ ਪਹਿਲਾਂ ਤਾਂ ਇਸ ਗੱਲ ਦਾ ਪਤਾ ਨਹੀਂ ਲੱਗਦਾ, ਤਾਂ ਘਰ ਜਾ ਕੇ ਵੇਖਦਾ ਤਾਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਦਾ ਹੈ। ਤਾਂ ਫਿਰ ਜਦ ਸੀਸੀਟੀਵੀ ਵੇਖਿਆ ਜਾਂਦਾ ਹੈ ਤਾਂ ਚੋਰ ਦੀ ਕਰਤੂਤ ਸਾਫ਼ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਨੂੰ ਸੀਸੀਟੀਵੀ ਦੇ ਦਿੱਤੀ ਗਈ ਹੈ, ਤਾਂ ਹੁਣ ਪੁਲਿਸ ਦੇ ਵੱਲੋਂ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਤਾਂ ਸਕੂਟੀ ਦੀ ਡਿੱਗੀ ਦੇ ਵਿੱਚੋਂ 5 ਲੱਖ ਰੁਪਏ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ, ਜੋ ਕਿ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦਾ ਹੈ। ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਦੁਕਾਨਦਾਰ ਪਹਿਲਾਂ ਆਪਣੀ ਦੁਕਾਨ ਦੇ ਬਾਹਰ ਸਕੂਟੀ ਖੜ੍ਹੀ ਕਰਕੇ ਜਾਂਦਾ ਹੈ, ਜਿਸ ਦੀ ਡਿੱਗੀ ਦੇ ਵਿੱਚ ਕਰੀਬ 5 ਲੱਖ ਰੁਪਏ ਦੀ ਨਕਦੀ ਪਈ ਹੁੰਦੀ ਹੈ। ਤਾਂ ਦੁਕਾਨਦਾਰ ਦੇ ਜਾਣ ਤੋਂ ਬਾਅਦ ਹੀ ਤੁਰੰਤ ਇਹ ਸ਼ਖਸ ਆਉਂਦਾ ਹੈ ਅਤੇ ਇੱਕ ਮਾਸਟਰ ਕੀ ਦੇ ਨਾਲ ਸਕੂਟੀ ਦੀ ਡਿੱਕੀ ਨੂੰ ਖੋਲ੍ਹਦਾ ਹੈ। ਤਾਂ 1 ਮਿੰਟ ਦੇ ਘੱਟ ਸਮੇਂ ਦੇ ਵਿੱਚ ਇਸ ਦੇ ਵੱਲੋਂ ਡਿੱਕੀ ਨੂੰ ਖੋਲ੍ਹ ਲਿਆ ਜਾਂਦਾ ਹੈ ਅਤੇ ਉਸਦੇ ਵਿੱਚ ਪਈ ਨਕਦੀ ਚੁੱਕ ਕੇ ਇਹ ਫਰਾਰ ਹੋ ਜਾਂਦਾ। ਤਾਂ ਕਿਸੇ ਦੀਆਂ ਅੱਖਾਂ ਦੇ ਵਿੱਚ ਵੀ ਨਹੀਂ ਆਉਂਦਾ। ਤਾਂ ਜਦ ਸੀਸੀਟੀਵੀ ਵੇਖੀ ਜਾਂਦੀ ਹੈ ਤਾਂ ਫਿਰ ਇਸ ਚੋਰ ਦੀ ਕਰਤੂਤ ਫੜੀ ਜਾਂਦੀ ਹੈ, ਜਿਸ ਤੋਂ ਬਾਅਦ ਸ਼ਖਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਹੈ। ਤਾਂ ਦੱਸਦੇ ਕਿ ਮਾਮਲਾ ਪਟਿਆਲਾ ਤੋਂ ਸਾਹਮਣੇ ਆਇਆ, ਜਿੱਥੇ ਦੁਕਾਨਦਾਰ ਦੀ ਸਕੂਟੀ ਦੇ ਵਿੱਚ 5 ਲੱਖ ਰੁਪਇਆ ਪਿਆ ਸੀ, ਜੋ ਕਿ ਇਸ ਚੋਰ ਦੇ ਵੱਲੋਂ ਪਲਕ ਝਪਕਦੇ ਚੱਕ ਲਿਆ ਜਾਂਦਾ ਹੈ ਅਤੇ ਫਿਰ ਇਹ ਫਰਾਰ ਹੋ ਜਾਂਦਾ। ਤਾਂ ਦੁਕਾਨਦਾਰ ਨੂੰ ਪਹਿਲਾਂ ਤਾਂ ਇਸ ਗੱਲ ਦਾ ਪਤਾ ਨਹੀਂ ਲੱਗਦਾ, ਤਾਂ ਘਰ ਜਾ ਕੇ ਵੇਖਦਾ ਤਾਂ ਉਸ ਨੂੰ ਸਾਰੀ ਗੱਲ ਦਾ ਪਤਾ ਲੱਗਦਾ। ਤਾਂ ਫਿਰ ਜਦ ਸੀਸੀਟੀਵੀ ਵੇਖਿਆ ਜਾਂਦਾ ਹੈ ਤਾਂ ਚੋਰ ਦੀ ਕਰਤੂਤ ਸਾਫ਼ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਨੂੰ ਸੀਸੀਟੀਵੀ ਦੇ ਦਿੱਤੀ ਗਈ ਹੈ, ਤਾਂ ਹੁਣ ਪੁਲਿਸ ਦੇ ਵੱਲੋਂ ਇਸ ਚੋਰ ਦੀ ਭਾਲ ਕੀਤੀ ਜਾ ਰਹੀ ਹੈ। ਮੈਂ ਬਲਵੰਤ ਰਾਏ, ਸਾਬਕਾ MC, ਔਰ ਮੇਰਾ ਨਾਮ ਨੱਥੂ ਰਾਮ, ਸਾਬਕਾ MC ਬੈਠੇ ਨੇ।
ਔਰ ਸਾਡੇ ਏਰੀਏ ਦੇ ਕੁਝ ਮੋਹਤਮਿਨ ਬੰਦੇ ਬੈਠੇ ਨੇ। ਅੱਜ ਕਰੀਬ ਕੋਈ 3:15 ਵਜੇ ਰਾਜਕੁਮਾਰ ਦਾ ਮੁੰਡਾ ਰਾਹੁਲ ਜਿਹੜਾ ਹੈ ਉਹ ਬੈਂਕ 'ਚੋਂ 5 ਲੱਖ ਦੀ ਪੇਮੈਂਟ ਕਢਾ ਕੇ ਲਾਇਆ ਕੈਸ਼। ਜਦੋਂ ਉਹਨੂੰ ਜਿਹੜੀ ਪੇਮੈਂਟ ਦੇਣੀ ਨਾ ਕਿਸੇ ਨੂੰ, ਉਸਨੂੰ ਫੋਨ ਮਾਰਿਆ ਵੀ ਅਤੇ ਉੱਥੇ ਆ ਕੇ ਮੈਥੋਂ ਪੇਮੈਂਟ ਲੈ ਜਾ, ਇੱਥੇ ਆਪਣੇ ਰਾਘੋ ਤੋਪਖਾਨਾ ਮੋੜ ਪਾ ਕੇ ਬਹਿ ਗਿਆ। 10 ਮਿੰਟ ਬੈਠਿਆ, ਉਹ ਆਇਆ ਨਹੀਂ, ਆਉਂਦੇ ਸਾਰੇ ਇਹਦੇ ਘਰ ਆ ਗਿਆ। ਰਾਜੂ ਨੇ ਕਹਿ ਦਿੱਤਾ ਵੀ ਮੈਂ ਤੈਨੂੰ ਕੰਮ ਕਿਹਾ ਸੀਗਾ, ਤੂੰ ਗਿਆ ਨਹੀਂ। ਉਹਨਾਂ ਨਾਲ ਦੀ ਨਾਲ ਬੋਤਲਾਂ ਵਾਲੀ ਗਲੀ 'ਚ ਇੱਥੇ ਟਿਊਬਵੈੱਲ ਦੇ ਸਾਹਮਣੇ ਚਲਾ ਗਿਆ, ਆਪਣੀ ਐਕਟਿਵਾ ਉੱਥੇ ਖੜ੍ਹੀ ਕਰਕੇ ਗਲੀ ਦੇ ਵਿੱਚ ਗਿਆ ਹੀ ਹੈ। ਪਿੱਛੋਂ ਪਤਾ ਨਹੀਂ ਅਣਪਛਾਤਾ ਬੰਦਾ ਕਿਹੜਾ ਆਇਆ, ਟੋਪੀ ਜੀ ਲਾ ਰੱਖੇ ਉਹਨੇ, ਕੈਮਰੇ 'ਚ ਆ ਗਿਆ ਸਾਰਾ ਕੁਝ। ਉਹਨੇ ਆਪਣੀ ਮਾਸਟਰ ਚਾਬੀ ਨਾਲ ਐਕਟਿਵਾ ਦੀ ਡਿੱਗੀ ਖੋਲ੍ਹੀ, ਉੱਥੋਂ ਪੂਰਾ ਪੈਕਟ ਕੱਢ ਕੇ 5 ਲੱਖ ਦਾ ਉਹ ਜਾ ਰਿਹਾ ਸਿੱਧਾ ਹੀ, ਉਹ ਸਾਰੀ ਐਕਟਿਵਾ ਦੇਖ ਲਿਆ ਸੀ। ਪ੍ਰਧਾਨ ਜੀ ਗੱਲ ਕਰੀਏ, 1 ਮਹੀਨੇ 'ਚ ਕਾਫੀ ਜ਼ਿਆਦਾ ਇਹ ਵਾਰਦਾਤਾਂ ਹੋਏ, ਟੋਖਾਨਾ ਮੋੜ ਦੇ ਵਿੱਚ ਹੋ ਚੁੱਕੀਆਂ ਨੇ, ਕਾਫੀ ਭੀੜ ਵਾਲਾ ਇਲਾਕਾ ਹੈਗਾ, ਸਰਿਆਮ ਦਿਨ ਦੇ ਅੱਡ ਦਿਲ ਜਿੱਦਾਂ ਚੁੜਿਆ, ਕੀ ਕਹਿਣਾ ਚਾਹੋਗੇ? ਪ੍ਰਸ਼ਾਸਨ ਦੀ ਨਲੈਕੀ ਹੈ ਜਾਂ ਪੁਲਿਸ ਦੀ ਇਹਦੀ ਨਲੈਕੀ ਹੈ, ਜਿਹੜਾ ਸਰੇਆਮ ਜਿਹੜਾ ਦਿਨ ਦਿਹਾੜੇ ਕਈ ਵਾਰਦਾਤਾਂ ਪਿਛਲੇ 1 ਮਹੀਨੇ 'ਚ ਹੋ ਚੁੱਕੀ? ਇਹ 1 ਮਹੀਨਾ ਨਹੀਂ ਹੈ ਜੀ, ਘੱਟੋ ਘੱਟ 6 ਮਹੀਨੇ ਤੋਂ ਇਸ ਤਰ੍ਹਾਂ ਦੀ ਵਾਰਦਾਤ ਲਗਾਤਾਰ ਹੋ ਰਹੀ ਹੈ। ਇਹ ਵਿਚਾਰੇ ਅਨਪੜ੍ਹ ਔਰ ਗਰੀਬ ਬੰਦੇ, ਕਈ ਤਾਂ ਰਿਪੋਰਟ ਲਿਖਾ ਕੇ ਨਹੀਂ ਆਉਂਦੇ, ਕਈਆਂ ਦਾ ਮੋਬਾਈਲ ਹੱਥ ਦੇ ਅੰਦਰ ਹੁੰਦਾ, ਖੜ੍ਹਾ ਵਿਚਾਰਾ ਸ਼ਾਮ ਨੂੰ ਖੜ੍ਹਾ ਹੁੰਦਾ ਇੱਥੇ, ਹੱਥ ਦੇ ਅੰਦਰ ਮੋਬਾਈਲ ਖੋ ਕੇ ਨੱਠ ਜਾਂਦਾ ਹੈ। ਇੱਕ ਦੀ ਮੋਟਰਸਾਈਕਲ ਚੱਕ ਕੇ ਲੈ ਗਏ, ਇੱਕ ਦਾ ਦਰਵਾਜ਼ਾ ਖੁਲਾ ਕੇ ਚੈਨ ਕੱਢ ਕੇ ਲੈ ਗਏ। ਵਾਰਦਾਤਾਂ ਇੰਨੀਆਂ ਕਿ ਮੈਂ ਸਾਰੀਆਂ ਦੱਸਣ ਲੱਗ ਜਾਂ, ਔਰ ਪੁਲਿਸ ਦੇ ਅੰਦਰ ਰਿਪੋਰਟ ਜਿਹੜੀ ਕੰਪਲੇਂਟ ਹੋਈ ਹੈ ਉਹ 15-20 ਕੰਪਲੇਂਟ ਹੈ। ਔਰ ਅਸੀਂ ਵਾਰ ਵਾਰ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਪੁਲਿਸ ਤੋਂ ਮੰਗ ਕਰਦੇ ਹਾਂ ਵੀ ਇੱਥੇ ਪੱਕੇ ਤੌਰ 'ਤੇ ਨਾਕਾ ਲਾਇਆ ਜਾਏ, 10-12 ਪੁਲਿਸ ਵਾਲੇ ਖੜ੍ਹੇ ਹੋਣ ਤਾਂ ਜੋ ਇਸ ਇਲਾਕੇ ਨੂੰ ਪੂਰੀ ਨਿਗਰਾਨੀ ਹੋਵੇ। ਲੱਗਦਾ ਨਹੀਂ ਕੁਛ ਹੀ ਦੂਰ ਤੇ ਜਿਹੜੇ ਆ ਪੁਲਿਸ ਚੌਕੀ ਹੈਗੀ ਆ, ਵੱਡਾ ਸਾਰਾ ਇੱਕ ਕੋਈ ਨਹੀਂ, ਉਹਨਾਂ ਨੂੰ ਫੁਰਸਤ ਹੀ ਨਹੀਂ ਹੈ। ਠੇਕਿਆਂ ਦੇ ਅੱਗੇ ਜਿਹੜੇ ਬੰਦੇ ਖੜ੍ਹੇ ਹੈ ਉਹਨਾਂ ਨੂੰ ਉਠਾਉਣ ਦੀ ਫੁਰਸਤ ਨਹੀਂ ਹੈ, ਪੁਲਿਸ ਵਾਲੇ ਉਹਨਾਂ ਨੂੰ ਤਾਂ ਆਪ ਲੈਂਦੇ ਆ। ਔਰ ਇੱਧਰ ਜਾਈ ਕਿਲਾ ਚੌਂਕ ਨੂੰ ਰਿਪੋਰਟ ਕਰਾਈਏ, ਇੱਕ ਤਾਂ ਇਹ ਗੰਦਾ ਨਾਲਾ ਜਿਹੜਾ ਹੈ, ਅੱਧਾ ਹਿੱਸਾ ਸਾਡਾ ਡਿਵੀਜ਼ਨ 'ਚ ਪੈਂਦਾ, ਅੱਧਾ ਹਿੱਸਾ ਸਾਡਾ ਕਤਵਾਲੀ 'ਚ ਪੈਂਦਾ। ਔਰ ਇਹ ਅਨਪੜ੍ਹ ਬੰਦੇ ਇੱਧਰ ਰਾਘੋ ਮਾਜਰਾ ਚੋਰੀ ਹੁੰਦੀ ਹੈ, ਕਤਵਾਲੀ ਜਾਂਦੇ, ਕਤਵਾਲੀ ਵਾਲੇ ਕਹਿੰਦੇ ਡਿਵੀਜ਼ਨ ਜਾਓ ਜੀ, ਉਹ ਜਦੋਂ ਡਿਵੀਜ਼ਨ ਜਾਂਦੇ ਆ ਕਹਿੰਦੇ ਫਿਰ ਸਾਡੇ ਕੋਲ ਇਲਾਕਾ ਨਹੀਂ ਹੈ ਜੀ, ਕਤਵਾਲੀ ਜਾਓ ਜੀ। ਕਿਸੇ ਵੱਡੇ ਅਧਿਕਾਰੀ ਨਾਲ ਗੱਲ ਕਰੋਗੇ ਤੁਸੀਂ ਇਸ ਏਰੀਏ ਬਾਰੇ ਵੀ, ਮਤਲਬ ਕਿ ਲਗਾਤਾਰ ਜਿਹੜੀਆਂ ਵਾਰਦਾਤਾਂ ਜਿਹੜੀਆਂ ਵੱਧਦੀਆਂ ਜਾਂਦੀਆਂ ਨੇ, ਪੂਰਾ ਭੀੜ ਭੜਾ ਲੱਗਾ ਇਲਾਕਾ? ਘੱਟੋ ਘੱਟ 1 ਸਾਲ ਤੱਕ ਕਰਦੇ ਰਹੇ ਹਾਂ ਜੀ, ਔਰ 1 ਸਾਲ ਤੋਂ ਅਸੀਂ ਕਹਿੰਦੇ ਰਹੇ ਵੀ ਸਾਡੀ ਯਾਤਰਾਵਾਂ ਨਿਕਲਦੀ ਹੈ, ਆਪਣੇ ਗਣੇਸ਼ ਉਤਸਵ ਦੀ ਯਾਤਰਾ ਨਿਕਲਦੀ ਹੈ, ਸਾਨੂੰ ਸਿਕਿਉਰਿਟੀ ਵੀ ਨਹੀਂ ਦਿੱਤੀ ਜਾਂਦੀ। ਔਰ 11-11 ਦਿਨ ਅਸੀਂ ਇੱਥੇ ਗਣੇਸ਼ ਉਤਸਵ ਮਨਾਉਂਦੇ ਹਾਂ, ਉਹਨਾਂ ਦੀ ਪੂਜਾ ਪਾਠ ਕਰਦੇ ਹਾਂ, ਪੁਲਿਸ ਦਾ ਕੋਈ ਪਹਿਰਾ ਨਹੀਂ ਹੁੰਦਾ, ਲਿਖ ਕੇ SSP ਸਾਹਿਬ ਨੂੰ ਵੀ ਦੇ ਕੇ ਆਉਂਦੇ ਹਾਂ, ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਔਰ ਇੱਥੇ ਸਾਰੀ ਜਿਹੜੀ ਲੋਕੈਲਿਟੀ ਹੈ ਉਹ ਕੰਮਕਾਰ ਬੰਦੇ ਬੈਠੇ ਹੈ, ਗਰੀਬ ਆਦਮੀ ਹੈ, ਔਰ ਚੰਦ ਬੰਦਿਆਂ ਕੋਲ ਪੈਸਾ ਆਇਆ ਹੈ, ਉਹ ਬਾਹਰ ਦੀ ਮਿਹਨਤ ਕਰਕੇ ਐਗਜੀਬਿਸ਼ਨ ਲਾ ਕੇ ਉਹ ਪੈਸਾ ਕਮਾ ਰਹੇ ਹੈ। ਔਰ ਅੱਜ ਇੰਨੇ ਡਾਕੇ ਹੋ ਰਹੇ ਹੈ, ਖੋ ਹੋ ਰਹੀ ਹੈ, ਸਰਕਾਰ ਨਾਮ ਦੀ ਕੋਈ ਚੀਜ਼ ਹੀ ਨਹੀਂ, ਕਿਸੇ ਨੂੰ ਕਿਸੇ ਦਾ ਡਰ ਹੀ ਨਹੀਂ ਹੈ, ਖੌਫ ਹੀ ਨਹੀਂ ਹੈ, ਸਰਕਾਰ ਦਾ ਖੌਫ ਨਹੀਂ ਹੈ। ਮੇਰਾ ਨਾਮ ਰਾਜਕੁਮਾਰ ਹੈ। ਰਾਜਕੁਮਾਰ ਜੀ ਕੀ ਗੱਲ ਹੋਈ ਤੁਹਾਡੇ? ਇੱਦਾਂ ਜੀ, ਬੇਟਾ ਕੋਈ 3:15 ਵਜੇ ਆਇਆ ਸੀਗਾ, ਰਾਹੁਲ ਹੈ ਬੇਟਾ ਦਾ ਨਾਮ, ਅਤੇ ਇੱਥੇ ਆਇਆ ਸੀਗਾ ਬਾਹਰ, ਮੈਂ ਉਹਨੂੰ ਕੋਈ ਕੰਮ ਕਿਹਾ ਹੋਇਆ ਸੀਗਾ, ਮੈਂ ਉਹਨੂੰ ਬਾਹਰੋਂ ਬਾਹਰ ਇੱਥੋਂ ਆਵਾਜ਼ ਮਾਰ ਕੇ ਕਹਿਤਾ ਸੀਗਾ, ਮੈਂ ਯਾਰ ਉਹ ਕੰਮ ਨਹੀਂ ਕਰਕੇ ਆਇਆ, ਮੈਨੂੰ ਉਹਨੇ ਦੱਸਿਆ ਨਹੀਂ ਵੀ ਪੇਮੈਂਟ ਐਕਟਿਵਾ 'ਚ ਪਈ ਹੈ, ਉਹ ਲੈ ਕੇ ਆਇਆ, ਉਹਦੀ ਕੋਈ ਟ੍ਰੇਡ ਫੇਅਰ ਲਗਾਉਂਦਾ ਉੱਥੇ ਬਾਹਰਲੇ ਮੁਲਕਾਂ 'ਚ, ਪੇਮੈਂਟ ਆਉਣੀ ਸੀ, ਕਿਸੇ ਨੂੰ ਦੇਣੀ ਵੀ ਸੀਗੀ, ਉਹ ਕਹਿੰਦਾ ਮੈਂ ਹੁਣੀ ਜਾਂਦਾ, ਐਕਟਿਵਾ ਬਾਹਰੋਂ ਬਾਹਰ ਲੈ ਕੇ ਨਾ ਉੱਥੇ ਚਲਾ ਗਿਆ, ਜਿਹੜਾ ਆਪਣਾ 2 ਪਾਰਕਾਂ ਦੇ ਸਾਹਮਣੇ ਗਲੀ ਜਾਂਦੀ ਹੈ ਇੱਕ,
ਬੋਤਲਾਂ ਵਾਲੀ ਗਲੀ ਕਰਨੀ ਆ ਅਤੇ ਉੱਥੇ ਐਕਟੀਵਾ ਲਾ ਕੇ ਆਪਣੀ ਅੰਦਰ ਚਲਾ ਗਿਆ ਸੀਗਾ ਉਹ ਗਲੀ ਦੇ, ਅਤੇ ਮੈਨੂੰ ਉਹਨੇ ਫਿਰ ਬਾਅਦ 'ਚ ਡਿੱਗੀ ਉਹਨੇ ਸੰਭਾਲੀ ਹੋਣੀ, ਮੈਨੂੰ ਫੋਨ ਆਇਆ ਉਹਦਾ, ਕਹਿੰਦੇ ਪਾਪਾ ਮੈਂ ਪੇਮੈਂਟ ਲੈ ਕੇ ਆਇਆ ਸੀਗਾ 5 ਲੱਖ ਰੁਪਏ, ਅਤੇ ਇਹਦੇ 'ਚ ਤਾਂ ਕੁਛ ਹੈ ਹੀ ਨਹੀਂ। ਮੈਂ ਕਿਹਾ ਇੱਦਾਂ ਕਿਹੜੀ ਪੇਮੈਂਟ ਲੈ ਕੇ ਆਇਆ ਤੂੰ, ਕਿਹਦੀ ਆ? ਤਾਂ ਕਿਸੇ ਨੂੰ ਕਰਨੀ ਸੀਗੀ, ਮੇਰੀ ਸੀਗੀ ਪੇਮੈਂਟ, ਅਤੇ ਫਿਰ ਜਾ ਕੇ ਸਾਡੇ ਤਾਂ ਘਬਰਾ ਕੇ ਵੀ ਇੰਨੇ ਪੈਸੇ ਤੂੰ ਲੈ ਕੇ ਆਇਆ, ਸਾਨੂੰ ਦੱਸਿਆ ਨਹੀਂ ਵੀ ਕਿਵੇਂ ਹੋ ਕਿਵੇਂ ਗਿਆ। ਅਤੇ ਉੱਥੇ ਫਿਰ ਅਸੀਂ ਭੱਜ ਨੱਠ ਕਰਕੇ ਕੈਮਰੇ ਕੁਮਰੇ ਤਲਾਸ਼ੇ, ਉਹਦੇ 'ਚ ਵੀਡੀਓ ਜਿਹੜੀ ਸਾਡੇ ਸਾਹਮਣੇ ਆਈ ਉੱਥੇ ਦੀ। 5 ਲੱਖ ਰੁਪਏ ਬੈਂਕ 'ਚੋਂ ਕਢਾ ਕੇ ਲਿਆ ਸੀਗਾ? ਬੈਂਕ 'ਚੋਂ ਜੀ, ਛੋਟੀ 12 ਜਿਹੜੀ PNB ਬੈਂਕ ਬ੍ਰਾਂਚ ਹੈਗੀ ਉੱਥੋਂ ਲੈ ਕੇ ਆਇਆ ਸੀਗਾ ਇਹ। ਅਤੇ ਜਿਹੜੇ ਫੋਟੋ 'ਚ ਆ ਰਿਹਾ ਵੀ ਇੱਕ ਬੰਦਾ ਜਿਹੜਾ ਉਹ ਲਿਫਾਫਾ ਲੈ ਕੇ ਜਾ ਰਿਹਾ, ਉਹੀ ਪੇਮੈਂਟ ਸੀ? ਬਿਲਕੁਲ ਉਹੀ ਪੇਮੈਂਟ ਸੀ ਜੀ। ਪੁਲਿਸ ਨੂੰ ਕੰਪਲੇਂਟ ਲਿਖਾਈ ਹੈ? ਲਿਖਾਤੀ ਜੀ ਕੰਪਲੇਂਟ। ਕੀ ਕਹਿੰਦੇ ਜੀ ਪੁਲਿਸ? ਪੁਲਿਸ ਵਾਲੇ ਸਾਨੂੰ ਤਸੱਲੀ ਦਾ ਦਵਾ ਰਹੇ ਜੀ, ਅਸੀਂ ਵੀ ਕਾਰਵਾਈ ਕਰ ਰਹੇ ਹਾਂ। ਬੈਂਕ ਗਏ ਨੇ ਉਹ ਮੁੰਡੇ ਨੂੰ ਲੈ ਕੇ, ਕੈਮਰੇ ਉੱਥੇ ਦੇ ਜਿੰਨੇ ਵੀ ਰਸਤੇ 'ਚ ਹੈ ਉੱਥੇ ਦੇ ਬੈਂਕ ਦੇ ਉਹ ਸਾਰੇ ਕੰਟਰੋਲ ਰਹੇ ਨੇ ਉੱਥੇ ਦੇ, ਉਹਦੇ ਆਧਾਰ 'ਤੇ ਸਾਨੂੰ ਵਿਸ਼ਵਾਸ ਦਵਾ ਰਹੇ ਹਾਂ ਵੀ ਕਾਰਵਾਈ ਕਰ ਰਹੇ ਹਾਂ।